ਸਾਥ ਮਿਲ ਰਿਹਾ ਜੀ ਤੁਹਾਨੂੰ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਵੀ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ, ਕੱਲ ਵੀ ਟੋਲ ਪਲਾਜ਼ੇ ਬੰਦ ਕਰਨਗੇ। ਕੀ ਬਾਅਦ ਦੇ ਵਿੱਚ ਤੁਸੀਂ ਇੱਕ ਹੋਵੋਗੇ? ਬਾਅਦ ਜਵਾਬ ਮਿਲ ਗਿਆ ਇਧਰੋਂ। ਦੇਖੋ ਇਹ ਮੈਨੂੰ ਲੱਗਦਾ ਇੱਕੋ ਹੀ ਕੁਐਸਚਨ ਨੂੰ ਬਾਰ ਬਾਰ ਰਿਪੀਟ ਨਹੀਂ ਕਰਨਾ ਚਾਹੀਦਾ। ਇਹਦਾ ਸਵਾਲ ਆ, ਇਹਦਾ ਸਵਾਲ ਕਿੱਥੇ ਜਵਾਬ ਦਿੱਤਾ ਜਾ ਰਿਹਾ ਹੈ ਕਿ ਜਦੋਂ ਪਹਿਲਾਂ ਦਿੱਲੀ ਅੰਦੋਲਨ ਗਿਆ ਸੀ ਉਦੋਂ ਏਕਤਾ ਦੀ ਗੱਲ ਹੁੰਦੀ ਸੀ, ਹੁਣ ਵੀ ਕੀ ਏਕਤਾ ਕੀਤੀ ਜਾ ਸਕਦੀ ਹੈ, ਏਕਤਾ ਹੋ ਸਕਦੀ ਹੈ? ਕਿਉਂਕਿ ਜਿਹੜੇ SKM ਹੈ ਉਹ ਵੱਖ ਵੱਖ ਪ੍ਰੋਗਰਾਮ ਦੇ ਰਹੀ ਹੈ। ਅੱਜ ਉਗਰਾਹਾਂ ਜਥੇਬੰਦੀ ਨੇ ਕਿਹਾ ਕਿ BJP ਦੇ ਜਿਹੜੇ ਲੀਡਰ ਨੇ ਉਹਨਾਂ ਦੇ 3 ਲੀਡਰਾਂ ਦੇ ਘਰ ਦਾ ਉਹ ਘਰਾਓ ਕਰ ਰਹੇ ਹੈ। ਉਹ ਕਹਿ ਰਹੇ ਨੇ ਕਿ ਤਾਲਮੇਲ ਦੇ ਰੂਪ ਦੇ ਵਿੱਚ ਅਸੀਂ ਤੁਹਾਡੇ ਨਾਲ ਸਮਰਥਨ ਕਰਦੇ ਹਾਂ। ਉਹਨਾਂ ਨੂੰ ਕੀ ਤੁਸੀਂ ਸੱਦਾ ਨਹੀਂ ਦਿਓਗੇ ਦਿਲ ਵੱਡਾ ਕਰਕੇ ਕਿ ਉਹ ਆਉਣ ਤੁਹਾਡੇ ਅੰਦੋਲਨ ਦੇ ਵਿੱਚ? ਦੇਖੋ ਬੜੀ ਇੰਪੋਰਟੈਂਟ ਗੱਲ ਹੈ, ਪਿਛਲਾ ਸਾਲ ਵੀ ਜੋ ਪਿਛਲਾ ਅੰਦੋਲਨ ਲੜਾ 2020 ਵਾਲਾ, ਜਬ ਉਹ ਅੰਦੋਲਨ ਲੜਾ, ਇਤਨਾ ਬੜਾ ਅੰਦੋਲਨ ਹੁਆ, ਉਸ ਸਮੇਂ ਸਭੀ ਸੰਗਠਨ ਏਕਜੁੱਟ ਤੋਂ ਨਹੀਂ ਥੇ। ਯੇ ਜੋ ਪੰਧੇਰ ਸਾਹਿਬ ਬੈਠੇ ਹੈ, ਯੇ ਅਲੱਗ ਤਰੀਕੇ ਸੇ ਹਮਾਰੇ ਸਾਥ ਉਸਕੋ ਸਪੋਰਟ ਕਰ ਰਹੇ ਥੇ, ਉਗਰਾਹਾਂ ਸਾਹਿਬ ਵੀ ਸਪੋਰਟ ਕਰ ਰਹੇ ਥੇ, ਹਮ ਏਕ ਏਕ ਅਲੱਗ ਪਲੇਟਫਾਰਮ ਪਰ ਲੜ ਰਹੇ ਥੇ। ਅਗਰ ਵੋ ਕੋਈ ਸਪੋਰਟ ਕਰਤਾ ਹੈ ਇਸਕੀ, ਅਗਰ ਕੋਈ ਵੀ ਆਦਮੀ ਸਮਝਤਾ ਹੈ ਕਿ ਇਸਕੀ ਸਪੋਰਟ ਕੀ ਆਜ ਜ਼ਰੂਰਤ ਹੈ, ਇਨ ਮੰਗੋ ਕੀ ਜ਼ਰੂਰਤ ਹੈ, ਇਸ ਅੰਦੋਲਨ ਕੋ ਸਪੋਰਟ ਕਰ ਸਕਤਾ ਹੈ, ਉਸਕੋ ਕੌਣ ਰੋਕੇਗਾ? ਉਹ ਕਿਸੀ ਪਲੇਟਫਾਰਮ ਵੀ ਕਰ ਸਕਦੇ ਹੈ। ਇਹ ਕੋਈ ਜ਼ਰੂਰੀ ਨਹੀਂ ਹੋਤਾ ਕਿ ਹਮ ਏਕ ਜਗ੍ਹਾ ਪੇ ਏਕ ਹੀ ਸਟੇਜ ਬਣਾ ਕਰ ਉਸਕਾ ਸਮਰਥਨ ਕਰੇ। ਆਜ ਹਮ ਯਹਾਂ ਪੇ ਸਟੇਜ ਏਕ ਚੱਲ ਰਹਾ ਹੈ, ਯਹਾਂ ਪੇ ਚੱਲ ਰਹਾ ਹੈ। ਹਮਾਰਾ ਜੋ ਉੜੀਸਾ ਕਾ ਕਿਸਾਨ ਕਰ ਰਹਾ ਹੈ ਹਮਾਰੇ ਲਈ, ਹਮਾਰੇ ਸਮਰਥਨ ਮੇਂ, ਵੋ ਯਹਾਂ ਤੋਂ ਨਹੀਂ ਕਰ ਰਹਾ, ਯਹਾਂ ਤੋਂ ਨਹੀਂ ਕਰ ਰਹਾ ਨਾ। ਅਗਰ ਵੋ ਵਹਾਂ ਪੇ ਬੈਠਾ ਕਰ ਰਹਾ ਹੈ, ਮੱਧ ਪ੍ਰਦੇਸ਼ ਮੇਂ ਕਰ ਰਹਾ ਹੈ, ਕੇਰਲਾ, ਕਰਨਾਟਕਾ, ਤਾਮਿਲਨਾਡੂ ਮੇਂ ਕਰ ਰਹਾ ਹੈ, ਤੋ ਵੋ ਵੀ ਹਮਾਰੇ ਇਸ ਅੰਦੋਲਨ ਕਾ ਸਮਰਥਨ ਹੈ, ਅੰਦੋਲਨ ਕਾ ਹੀ ਪਾਰਟ ਮਾਨਾ ਜਾਤਾ ਹੈ। ਐਸਾ ਨਹੀਂ ਹੋਤਾ ਕਿ ਹਮਾਰਾ ਏਕ ਜਗ੍ਹਾ ਪੇ ਇਕੱਠੇ ਹੋ ਕਰ ਹੀ ਵੋ ਕੀਆ ਜਾ ਸਕਤਾ ਹੈ, ਐਸਾ ਭਰਮ ਨਹੀਂ ਰੱਖਣਾ ਚਾਹੀਏ। ਮਿਲ ਰਿਹਾ ਜੀ ਤੁਹਾਨੂੰ, ਸੰਯੁਕਤ ਕਿਸਾਨ ਮੋਰਚੇ ਨੇ ਅੱਜ ਵੀ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ, ਕੱਲ੍ਹ ਵੀ ਟੋਲ ਪਲਾਜ਼ੇ ਬੰਦ ਕਰਨਗੇ। ਕੀ ਬਾਅਦ ਦੇ ਵਿੱਚ ਤੁਸੀਂ ਇੱਕ ਹੋਵੋਗੇ? ਇਮਰਾਨ ਭਾਅ ਜਵਾਬ ਮਿਲ ਗਿਆ ਇਧਰੋਂ। ਦੇਖੋ ਇਹ ਮੈਨੂੰ ਲੱਗਦਾ ਇੱਕੋ ਹੀ ਕੁਐਸਚਨ ਨੂੰ ਬਾਰ ਬਾਰ ਰਿਪੀਟ ਨਹੀਂ ਕਰਨਾ ਚਾਹੀਦਾ। ਇਹਦਾ ਸਵਾਲ ਆ, ਇਹਦਾ ਸਵਾਲ ਕਿੱਥੇ ਜਵਾਬ ਦਿੱਤਾ ਜਾ ਰਿਹਾ ਹੈ? ਮਿਲ ਰਿਹਾ ਜੀ ਤੁਹਾਨੂੰ, ਸੰਯੁਕਤ ਕਿਸਾਨ ਮੋਰਚੇ ਨੇ ਅੱਜ ਵੀ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ, ਕੱਲ੍ਹ ਵੀ ਟੋਲ ਪਲਾਜ਼ੇ ਬੰਦ ਕਰਨਗੇ। ਕੀ ਬਾਅਦ ਦੇ ਵਿੱਚ ਤੁਸੀਂ ਇੱਕ ਹੋਵੋਗੇ? ਭਾਅ ਜਵਾਬ ਮਿਲ ਗਿਆ ਇਧਰੋਂ। ਦੇਖੋ ਇਹ ਮੈਨੂੰ ਲੱਗਦਾ ਇੱਕੋ ਹੀ ਕੁਐਸਚਨ ਨੂੰ ਬਾਰ ਬਾਰ ਰਿਪੀਟ ਨਹੀਂ ਕਰਨਾ ਚਾਹੀਦਾ। ਇਹਦਾ ਸਵਾਲ ਆ, ਇਹਦਾ ਸਵਾਲ ਕਿੱਥੇ ਜਵਾਬ ਦਿੱਤਾ ਜਾ ਰਿਹਾ ਹੈ? ਇਹ ਹੈ ਕਿ ਜਦੋਂ ਪਹਿਲਾਂ ਦਿੱਲੀ ਅੰਦੋਲਨ ਗਿਆ ਸੀ ਉਦੋਂ ਏਕਤਾ ਦੀ ਗੱਲ ਹੁੰਦੀ ਸੀ, ਹੁਣ ਵੀ ਕੀ ਏਕਤਾ ਕੀਤੀ ਜਾ ਸਕਦੀ ਹੈ, ਏਕਤਾ ਹੋ ਸਕਦੀ ਹੈ? ਕਿਉਂਕਿ ਜਿਹੜੇ SKM ਹੈ ਉਹ ਵੱਖ ਵੱਖ ਪ੍ਰੋਗਰਾਮ ਦੇ ਰਹੀ ਹੈ। ਅੱਜ ਉਗਰਾਹਾਂ ਜਥੇਬੰਦੀ ਨੇ ਕਿਹਾ ਕਿ BJP ਦੇ ਜਿਹੜੇ ਲੀਡਰ ਨੇ ਉਹਨਾਂ ਦੇ 3 ਲੀਡਰਾਂ ਦੇ ਘਰ ਦਾ ਉਹ ਘਰਾਓ ਕਰ ਰਹੇ ਹੈ। ਉਹ ਕਹਿ ਰਹੇ ਨੇ ਕਿ ਤਾਲਮੇਲ ਦੇ ਰੂਪ ਦੇ ਵਿੱਚ ਅਸੀਂ ਤੁਹਾਡੇ ਨਾਲ ਸਮਰਥਨ ਕਰਦੇ ਹਾਂ। ਉਹਨਾਂ ਨੂੰ ਕੀ ਤੁਸੀਂ ਸੱਦਾ ਨਹੀਂ ਦਿਓਗੇ ਦਿਲ ਵੱਡਾ ਕਰਕੇ ਕਿ ਉਹ ਆਉਣ ਤੁਹਾਡੇ ਅੰਦੋਲਨ ਦੇ ਵਿੱਚ? ਦੇਖੋ ਬੜੀ ਇੰਪੋਰਟੈਂਟ ਗੱਲ ਹੈ, ਪਿਛਲਾ ਸਾਲ ਵੀ ਜੋ ਪਿਛਲਾ ਅੰਦੋਲਨ ਲੜਾ 2020 ਵਾਲਾ, ਜਬ ਵੋ ਅੰਦੋਲਨ ਲੜਾ, ਇਤਨਾ ਬੜਾ ਅੰਦੋਲਨ ਹੁਆ, ਉਸ ਸਮੇਂ ਸਭੀ ਸੰਗਠਨ ਏਕਜੁੱਟ ਤੋਂ ਨਹੀਂ ਥੇ। ਯੇ ਜੋ ਪੰਧੇਰ ਸਾਹਿਬ ਬੈਠੇ ਹੈ, ਯੇ ਅਲੱਗ ਤਰੀਕੇ ਸੇ ਹਮਾਰੇ ਸਾਥ ਉਸਕੋ ਸਪੋਰਟ ਕਰ ਰਹੇ ਥੇ, ਉਗਰਾਹਾਂ ਸਾਹਿਬ ਵੀ ਸਪੋਰਟ ਕਰ ਰਹੇ ਥੇ, ਹਮ ਏਕ ਏਕ ਅਲੱਗ ਪਲੇਟਫਾਰਮ ਪਰ ਲੜ ਰਹੇ ਥੇ। ਅਗਰ ਵੋ ਕੋਈ ਸਪੋਰਟ ਕਰਤਾ ਹੈ ਇਸਕੀ, ਅਗਰ ਕੋਈ ਵੀ ਆਦਮੀ ਸਮਝਤਾ ਹੈ ਕਿ ਇਸਕੀ ਸਪੋਰਟ ਕੀ ਆਜ ਜ਼ਰੂਰਤ ਹੈ, ਇਨ ਮੰਗੋ ਕੀ ਜ਼ਰੂਰਤ ਹੈ, ਇਸ ਅੰਦੋਲਨ ਕੋ ਸਪੋਰਟ ਕਰ ਸਕਤਾ ਹੈ, ਉਸਕੋ ਕੌਣ ਰੋਕੇਗਾ? ਉਹ ਕਿਸੀ ਪਲੇਟਫਾਰਮ ਵੀ ਕਰ ਸਕਦੇ ਹੈ। ਯੇ ਕੋਈ ਜ਼ਰੂਰੀ ਨਹੀਂ ਹੋਤਾ ਕਿ ਹਮ ਏਕ ਜਗ੍ਹਾ ਪੇ ਏਕ ਹੀ ਸਟੇਜ ਬਣਾ ਕਰ ਉਸਕਾ ਸਮਰਥਨ ਕਰੇ। ਆਜ ਹਮ ਯਹਾਂ ਪੇ ਸਟੇਜ ਏਕ ਚੱਲ ਰਹਾ ਹੈ, ਯਹਾਂ ਪੇ ਚੱਲ ਰਹਾ ਹੈ। ਹਮਾਰਾ ਜੋ ਉੜੀਸਾ ਕਾ ਕਿਸਾਨ ਕਰ ਰਹਾ ਹੈ ਹਮਾਰੇ ਲਈ, ਹਮਾਰੇ ਸਮਰਥਨ ਮੇਂ, ਵੋ ਯਹਾਂ ਤੋਂ ਨਹੀਂ ਕਰ ਰਹਾ, ਯਹਾਂ ਤੋਂ ਨਹੀਂ ਕਰ ਰਹਾ ਨਾ। ਅਗਰ ਵੋ ਵਹਾਂ ਪੇ ਬੈਠਾ ਕਰ ਰਹਾ ਹੈ, ਮੱਧ ਪ੍ਰਦੇਸ਼ ਮੇਂ ਕਰ ਰਹਾ ਹੈ, ਕੇਰਲਾ, ਕਰਨਾਟਕਾ, ਤਾਮਿਲਨਾਡੂ ਮੇਂ ਕਰ ਰਹਾ ਹੈ, ਤੋ ਵੋ ਵੀ ਹਮਾਰੇ ਇਸ ਅੰਦੋਲਨ ਕਾ ਸਮਰਥਨ ਹੈ, ਅੰਦੋਲਨ ਕਾ ਹੀ ਪਾਰਟ ਮਾਨਾ ਜਾਤਾ ਹੈ। ਐਸਾ ਨਹੀਂ ਹੋਤਾ ਕਿ ਹਮਾਰਾ ਏਕ ਜਗ੍ਹਾ ਪੇ ਇਕੱਠੇ ਹੋ ਕਰ ਹੀ ਵੋ ਕੀਆ ਜਾ ਸਕਤਾ ਹੈ, ਐਸਾ ਭਰਮ ਨਹੀਂ ਰੱਖਣਾ ਚਾਹੀਏ। ਮਿਲ ਰਿਹਾ ਜੀ ਤੁਹਾਨੂੰ, ਸੰਯੁਕਤ ਕਿਸਾਨ ਮੋਰਚੇ ਨੇ ਅੱਜ ਵੀ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ, ਕੱਲ੍ਹ ਵੀ ਟੋਲ ਪਲਾਜ਼ੇ ਬੰਦ ਕਰਨਗੇ। ਕੀ ਬਾਅਦ ਦੇ ਵਿੱਚ ਤੁਸੀਂ ਇੱਕ ਹੋਵੋਗੇ? ਇਮਰਾਨ ਭਾਅ ਜਵਾਬ ਮਿਲ ਗਿਆ ਇਧਰੋਂ। ਦੇਖੋ ਇਹ ਮੈਨੂੰ ਲੱਗਦਾ ਇੱਕੋ ਹੀ ਕੁਐਸਚਨ ਨੂੰ ਬਾਰ ਬਾਰ ਰਿਪੀਟ ਨਹੀਂ ਕਰਨਾ ਚਾਹੀਦਾ। ਇਹਦਾ ਸਵਾਲ ਆ, ਇਹਦਾ ਸਵਾਲ ਕਿੱਥੇ ਜਵਾਬ ਦਿੱਤਾ ਜਾ ਰਿਹਾ ਹੈ?